चिड़ी उड़ जा, गांव उड़ जा, गांव उड़ जा, हाथ कर, नून, मिर्च, मसाला, हल्दी, नून, मिर्च, मसाला, हल्दी, नून, मिर्च, मसाला, गांव उड़ जा चिड़ी उड़ा गाँव डा गाँव डा हरमना पुत्ते नल पे जब तेरा डैडी आना रहता है पता फिर बोलूँ वो ठीक है मम्मी पे इतना और बस मेरे खेल लियो उन्हें तो सी बाग जो मैं काल नू खेलूँगा और जहाँ पे तो खेल लो फिर खेल दे जगह काल नू आके पास जोन करे देख देख की लक्षण करे ने टाइम ना ही आजूगा डक के आ गए डक के ले पोता ये चीजें डक अब आऊगा चीजा दिन ही डफे होना ओ ये बोली यार ये की तेनू की कहता मैं मैनू तो की कहेगा जे सुरत हूं फेरी कहेगा कुछ चट को तो खाला चीजा तू क्यों डरता है एक दिन का थाने चीज डाले हैं तेरे को शर्म ही नहीं मानता हैगा खाला खाला केरी चीज तेरे को पसंद है बच्चा काट दा फलिया कर दिन ही आ जाने डक के ओ तैनू की कहता ऊ ही बोली है नी रहनी है बिना मतलब तो तू आखे मैनू की कहता कहेगा ता की बंदे नु आपको आप दी सुरत ते रखनी चाहिंदी है कम से कम ओए बोतल लेती सी अद्धी बोतल पीती है ये दस मैं कड़ा सारी पी गया तार दे नु बस बथेरी पी ली ओए कोई गल नहीं इथे पई रहन दे देख मैं कोई कमल मार दे किसी नाल लड़दा पहला मैनू ऐ दस जवाक ने जड़िया चीजा मंगाई सारिया लिया के दिता ऊ ही तू तो ऊ ही लड़ी जानी रही है रोटी पका दी तै पका दी रोटियां तो चल पुत उधर उठ कर चीज खा ला खड़ा हो जा क्यों मैं दस इन की करंट मार दा जवाक नू आहो करंट मार दा शराबी जैसे मुस्कदा मारी जाती है तेरे चो चल पुत आहो मुश्क तो तेरे चो आने लगा सेंटा बाशना मेरे चो तो आंदगी नहीं गई तेरे चो तो हम मुश्क ही आऊ जो सारा दिन ढकी जाना ओ भाई धुप्पी पै छावे तो पै जा धुप तो होर होना तेन ऊई लगी जाता कलिया क्यों लगी जाता ओ मैनू तो ठंड लगी जी तू कह धुप है बह जा आ जा तेन ठंड कि पासों लगी जाती है ओ आ देख अच्छा चढ़ाई है ठंड ये तो आपे चढ़ाई है ये पीती है तेरी तो तेन गर्मी लगती है तो होर होना आया फिर तेन भी शिमला दिखाव शर्म तो नहीं आती दिखा मैं शिमला तू तो सारा दिन लगे रहना हम मेरे भरा भी ला दे ओ भाई काले इन आपकी भैन समझा लिया करना ऊ ही लड़ी जाती है मैं दस कहना किसी कुछ कहना मैं कहना गा ओनू ला दे आप तो तू हटदा नहीं सारा दिन तो वह नौकरा वागू तेरा काम करी जाता खेतों च तेन तो आया भी मैं फ्री का मिले वे नौकर ओ कौन कहता नौकरे नू मालक है ये भरा है मेरा भरा मेरा तो ही कहना भी डफला हाँ
किधर भाग गया? वो खोलता दे पुत्ते उतरो तू भी ओ गई मेरे को भी बह जा कर दो मिनट आ खुलिया आ बस एक ही बहुत है पुत मेनू तो बहुत है सारा दिन कहिंदे नहीं कुछ करदे नहीं दूजे शराबियां वांगू थोड़ियां दे जवाक नू इन्ना प्यार करदे दस दो बारी कहता पानी धर जा कल्ली नहीं सुनदी मेरी मां किन्ने बारी कह भी फड़ा जा कर समान दारू दारू ही करी जांदी रहिंदी सारा दिन दारू ये सड़ी होर दस कड़ा ये कोई खांदी है मैनू जहरा है हरमन पुत्ता ओ पुत्ता हरमन ओ आ जा मेरा शेर आ जा इधर आ जा पुत्त तू भी यार कंजरी दीवी मगर लग के जाना तू भग जाना मेरे को उठ के मुश्क आ मेरे चो फिर तू क्या उठ के बह जाना पुत्त तू तो बह जा कर मेरे को शेरा तुसी दारू ना पिया करो कोई गल नहीं पुत्त दारू नहीं पींदा होर दस बस यही गल है ताही नहीं पींदा मेरे को ठीक है कोई गल नहीं पुत्त मैं दारू नहीं पींदा होर दस ठीक है दारू छड दू मैं किड़ी की गल है होर कोई चीज खा ली सी तू आपदी ठीक है चल कोई गल नहीं पुत्त तेरी मां नू कह दे हुण कहते डैडी मेरा दारू छड दूगा वो तो ऊ ही लड़ी जाती रही तेन पता तो है नाले चंगा हाँ वो तो ऊँ बकाई मरी जी रही तेन ऊँ सिखाई जी रही दारू पीना मैं दस कद लड़ता तो नहीं ना तेरी माँ कद लड़िया दस नहीं ना लड़िया तेरे मामे भी नहीं कद लड़िया फिर दस की दारू की कहती दारू कोई माड़ी चीज नहीं होंगी वो तो माड़ी मोटी पी लें कद हूँ नशा लग्या होया करके पी लें चंगा तू खेल ला मेरा शेर जा तेरी माँ नू कहते रोटी पा दोगे मेरी चंगा हाँ जवाकों पुठियां पटनी पढ़ाई जाती सारा दिन दारू पींदा जवाक कोले बैठने हटा रखे तीवियां का भी शरीफ है जमा ले मेरा शेर पुत रोटी खाऊगा ले पुत खा रोटी बापू कहाँ हाँ पुत कहाँ आएगा ले तू रोटी खा मेरा शेर शाबाश ले बापू कहाँ हाँ पुत कहाँ तू रोटी खा ला मेरा शेर बन के इधर ध्यान नाल नगा ला बुरकी अंदर मेरा शेर बड़ा हो गया प्रवान बनूंगा ले बापू कहाँ हाँ बड़ा सोना कहाँ है ले पानी पी ले पुत शाबाश नगारा नगारा बड़ा सियाना मेरा पुत तो बड़ा होके मेरा पुत अफसर बनूंगा ले बापू कहाँ हाँ पुत कहाँ बड़ा सोना कहाँ है ले तू ऐ कर तू रोटी खा मेरा शेर बन के मेनू काम है पुत पता बापू मेनू तू दारू पीन जाना ओए कंजरा तेरी माँ ना तेनू सारा दिन पुठियां पट्टियां पढ़ाई जाती रही है होर भी काम होंगे ने पुत भी बंदयां नू कली दारू पीन तक थोड़ी काम होंगे तू रोटी खा पुत ले चेक शाबाश बापू कहाँ हाँ पुत कहाँ आएगा ले पानी पी ला तू होर पीना मैं भी हूँ पैग ला ला ते तू खा दे आप रोटी खा दारू तो जेड़ी पीना पुत मैं पीना ही हाँ दारू तो हूँ तो मैं छड ही नहीं सकता देख
इस मेरा की कसूर है। तेरे वाले पाला जूठा पानी। बापू तू दारू छड़ दे। कोई गल नहीं पुत, छड़ दूंगा दारू। मैं तेन एक गल दसा। हाँ पुत दस। मेरे स्कूल विच मेरा एक दोस्त सी, ओदा डैडी दारू वाली पींदा सी ते ओ मर गया सीगा, ते ओदे सारे जवाक ओनू कुटदे सीगे, ते जे तू मर गया मैनू कुटणगे। कोई गल नहीं पुत, मैं दारू छड़ दूंगा, तू फिक्र ना कर। जा तू ऐ कर, तू जाके अंदर नाले दा टेलीविजन देख ले, नाले अंदर बह के रोटी खा ला। पहला बापू तू मेरी सौं खा। कोई गल नहीं पुत, मैं सौं खा लूंगा तेरी। लै मैनू तेरी सौं लगे, बस मैं दारू नहीं पींदा अज तो बाद। ठीक है फिर, तो ठीक है। जा भज जा चंगा अंदर बह जा। जा कुछ तो शर्म कर लो। देख जवाक किवें तड़फदा गा, भोरा भर जवाक आ। ता ही तो उस जिंद जान नहीं हैगी। सौहां खा जाना जवाक दियां झूठियां, सिर ते हथ धर के सौं खवा के गया। वो जवाक दा कोई कसूर नहीं, ये सारियां पुठियां पट्टियां तू ही पढ़ाउणियां, मैनू सारा पता। मैं उन्हूं कोई पुठियां पट्टियां नहीं पढ़ाउंदी, ये थोनू वहम आ गा। जवाक दे बाहर कोई गल यह सुनी होगी ता ही उन्हें तेनू कही आ। मैं भला जवाक नूं पुठियां पट्टियां क्यों पढ़ाऊंगी, मैनू नहीं पता भी जवाक ते वड्डे होए ते असर पो। लै आ बस अज तो बाद लास्ट बोतल सी, ठीक है, जिहड़ी मैं लिया है अज तो बाद। लै आपदे हत्थां नाल ढोल दे, मैं दारू नहीं पींदा होर। हां मार भाई चला के की डोलना इहनूं। चक बस तूं खुश है फिर। खुश हां, मैं तां जवाक दा सोचदी आ। जे ऐ जवाक उहो करी गया, देख जवाक दे मन च उवीं डर पै जांदा। खबरां हुण इहने इह कोई गल सुणी है फेर ही है, कोई होऊगा गल बाद च। तैनूं पता बच्चे बच्चिआं नूं चिड़ाउंदे रहिंदे आ वी इहदा किहड़ा प्यो आ गा। उवें जवाक दे मन ते गल लग गई। ਉਹ ਮੈਨੂੰ ਕਿਹੜਾ ਉਹ ਪਤਾ ਕਿੰਨਾ ਪਿਆਰ ਕਰਦਾ ਮੈਂ ਆਪਦੇ ਜਵਾਕ ਨੂੰ। ਮੈਂ ਨਹੀਂ ਕਹਿੰਦੀ ਵੀ ਤੁਸੀਂ ਪਿਆਰ ਨਹੀਂ ਕਰਦੇ, ਤੁਸੀਂ ਪਿਆਰ ਬਹੁਤ ਕਰਦੇ ਹੋ, ਪਰ ਤੁਹਾਡੀ ਆਹ ਗੰਦੀ ਆਦਤ ਜਵਾਕ ਦੇ ਮਨ 'ਚ ਨਫ਼ਰਤ ਪਾਉਣ ਦੀ ਹੁੰਦੀ ਹੈਗੀ। ਚੱਲ ਕੋਈ ਗੱਲ ਨਹੀਂ, ਅੱਜ ਉਹਦੇ ਸਿਰ 'ਤੇ ਹੱਥ ਧਰ ਕੇ ਮੈਂ ਸਹੁੰ ਖਾ ਗਿਆ ਨਾ, ਅੱਜ ਤੋਂ ਬਾਅਦ ਕਦੇ ਦਾਰੂ ਨਹੀਂ ਹੱਥ ਨਹੀਂ ਲਾਉਂਦਾ। ਇਹ ਦਾਰੂ ਨੇ ਲੋਕਾਂ ਦੇ ਘਰ ਉਜਾੜੀ ਨੇ ਵਸਾਏ ਨਹੀਂ ਹੈਗੇ ਗੇ। ਮੈਂ ਤੈਨੂੰ ਪਤਾ ਆਪਣੇ ਸੋਹਣਾ ਜਵਾਕ ਹੈਗਾ, ਕੀ ਲੈਣਾ ਗਾ ਕੰਮ 'ਚ ਹੱਥ ਤੇਰੇ, ਦੇਖ ਚੱਲ ਕਾਲਾ ਵਟਾਈ ਜਾਂਦਾ। ਤੈਨੂੰ ਪਤਾ ਸਾਡੇ ਕਿਹੜਾ ਮਾਂ ਪਿਓ ਸੀ। ਚੱਲ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਮੈਂ ਕਦੇ ਦਾਰੂ ਨਹੀਂ ਪੀਂਦਾ, ਲੈ ਜਾ ਭਾਂਡੇ ਭੁੰਡੇ ਚੱਕ। ਹੋਰ ਐਵੇਂ ਨਾ ਤੁਸੀਂ ਉਹ ਕਾਮਲੇ ਬਣੇ ਰਿਹਾ ਕਰੋ, ਕਿਧਰੇ ਕੁਛ ਨਹੀਂ ਹੁੰਦਾ ਹੁੰਦਾ। ਦੋ ਚਾਰ ਦਿਨ ਤੈਨੂੰ ਐਂ ਲੱਗੂਗਾ ਨਸ਼ੇ ਬਿਨਾ, ਕੰਮ ਸਾਰਾ ਕੋਈ ਨਹੀਂ ਉਹ ਕਰ ਲੂ, ਚਾਹੇ 10 ਦਿਨ ਘਰੇ ਪੈ ਕੇ ਛੱਡ ਦੇ। ਕੋਈ ਗੱਲ ਨਹੀਂ, ਬਸ ਮੈਂ ਦਾਰੂ ਨਹੀਂ ਪੀਂਦਾ ਇਸ ਤੋਂ ਬਾਅਦ। ਚੱਲ ਠੀਕ ਆ, ਚੰਗਾ ਮੈਂ ਰੋਟੀ ਪਾਉਣੀ ਹੈ, ਠੀਕ ਹੈ। ਚੰਗਾ ਤੁਸੀਂ ਵੀ ਖਾ ਲਓ। ਜਵਾਕ ਨੇ ਖਾ ਲਈ ਸੀ ਵਧੀਆ? ਹਾਂ ਠੀਕ ਆ, ਚੰਗਾ ਮੈਂ ਪਾਉਣੀ ਹੈ ਰੋਟੀ। ਭਾਈ ਪਾਣੀ ਲਾ ਕੇ ਆਉਣਾ ਸੀ ਅੱਜ, ਚੱਲੇਗਾ? ਉਹ ਕਾਲਾ ਕਿਹੜਾ ਪਾਣੀ, ਮੈਂ ਤਾਂ ਸਾਹ ਨਹੀਂ ਆਉਂਦਾ ਯਾਰ ਅੱਜ। ਤੂੰ ਹੀ ਵਗਿਆ ਖੇਤ ਭਰਾ ਬਣ ਕੇ। ਕਿੱਥੇ ਦੇਵਾਂ ਭਾਈ? ਹਾਂ ਪਾਣੀ ਦੀ ਘੁੱਟ ਪੈ ਰਹੀ। ਉਹ ਦਵਾਈ ਜੀ ਆਰਾਮ ਆਇਆ ਨੀ? ਉਹ ਕਿੱਥੇ, ਹਰਮਨ ਜਾਊਗਾ ਬਾਜ਼ਾਰ, ਇਹਨੂੰ ਕਹੂਗਾ ਵੀ ਲਿਆ ਦੇ ਦਵਾਈ। ਹੋਰ ਸ਼ੇਰ ਬਣ ਕੇ ਮੈਨੂੰ ਦਵਾਈ ਲਿਆ ਦੀ, ਖੰਘ ਦੀ ਬਾਹਲੀ ਖੰਘ ਛਿੜੀ ਜਾਂਦੀ ਆ ਮੈਨੂੰ। ਮੈਂ ਕਿਹੜੀ ਦਵਾਈ, ਸਾਰੀ ਉਮਰ ਤੈਨੂੰ ਆਹ ਦਾਰੂ ਪੀਂਦੇ ਨੂੰ ਹੋ ਗਈ, ਹੁਣ ਗੁਰਦੇ ਗਾਹ ਰੱਖੇ ਨੇ, ਆ ਕਮਰਾ ਭਰਿਆ ਪਿਆ ਦਵਾਈਆਂ ਨਾਲ। ਉਹ ਪੁੱਤ ਉਹ ਦਵਾਈਆਂ ਨਾਲ ਆਰਾਮ ਨਹੀਂ ਆਉਂਦਾ ਸ਼ੇਰਾ, ਹੋਰ ਲਿਆ ਦੀ ਦੇਖ ਕੇ ਐਡੀ ਕਿੱਡੀ ਕੀ ਗੱਲ ਹੈ। ਆਹੋ ਜਾਣਦਾ ਕਿਹੜਾ ਆਰਾਮ ਨਹੀਂ ਆਉਂਦਾ ਤੈਨੂੰ, ਨਸ਼ੇ ਕਰਨੇ ਉਹਨਾਂ ਵਿੱਚ ਦਵਾਈਆਂ 'ਚ ਵੀ ਤੂੰ। ਉਹ ਨਹੀਂ ਪੁੱਤ, ਹੁਣ ਕਾਹਦੇ ਨਸ਼ੇ ਕਰਨੇ, ਹੁਣ ਤਾਂ ਤੈਨੂੰ ਪਤਾ ਬਸ ਥੋੜ੍ਹਾ ਹੀ ਟਾਈਮ ਰਹਿ ਗਿਆ ਸਾਡਾ ਇਹਨਾਂ ਬੋਲਿਆ। ਮੈਂ ਜਾਣਦਾ ਉਹ ਤੈਨੂੰ, ਆਹ ਜਾਣ ਲੱਗੇ ਨੂੰ ਤਾਂ ਟੋਕਣਾ ਹੀ ਹੁੰਦਾ ਮੈਨੂੰ। ਉਹ ਪੁੱਤ ਸਾਡੀਆਂ ਨਜ਼ਰਾਂ ਨਹੀਂ ਤੈਨੂੰ ਲੱਗਦੀਆਂ, ਪਹਿਲਾਂ ਤੈਨੂੰ ਕਦੇ ਕੋਈ ਨਜ਼ਰ ਸਾਡੀ ਲੱਗੀ ਨਹੀਂ, ਹੁਣ ਤੈਨੂੰ ਨਜ਼ਰ ਲੱਗਣ ਲੱਗ ਗਈ ਸਾਡੀ ਵਿਆਹ ਤੋਂ ਬਾਅਦ। ਉਹ ਮੈਂ ਜਾਣਦਾ ਉਹ ਜਾਣਦਾ ਬੈਠਾ ਰਿਹਾ ਤੂੰ ਇੱਥੇ। ਤੂੰ ਬੋਲਦਾ ਕਿਵੇਂ ਆਪਦੇ ਪਿਓ ਨੂੰ, ਤੈਨੂੰ ਸ਼ਰਮ ਨਹੀਂ ਆਉਂਦੀ? ਨਾ ਮੈਂ ਕੀ ਬੋਲਿਆ ਇਹਨੂੰ, ਜਦੋਂ ਟੋਕਦਾ ਮੈਨੂੰ ਜਾਣ ਲੱਗੇ ਨੂੰ।
टोकन ना की हो गया अस तो तेन सारी उम्र की टोक दे उदे तो तेन टोक ना लगी अज तेन टोक लगन लग गई तू भी ए हो गई हूं कानू बोली जानी है ਜਿਹੜੀ ਰਹਿੰਦੀ ਕੁੰਦੀ ਕਸਰ ਆ ਤੂੰ ਕੱਢ ਦੇ ਉਹ ਕੁਛ ਨਹੀਂ ਕਿਹਾ ਭਾਈ ਸਾਡਾ ਜਵਾਕ ਹੈ ਬਾਜ ਮਾਰਨੀ ਫਿਰ ਕਿੱਡੀ ਕੀ ਗੱਲ ਹੈ ਹਾਂ ਤੁਸੀਂ ਬੁੜੇ ਹੋ ਗਏ ਟੇਕੇ ਮੰਜੇ ਤੇ ਬਹਿ ਜਾਓ ਉਹ ਮੰਜੇ ਦੀ ਬੈਠੇ ਆ ਭਾਈ ਤਾਂ ਹੀ ਬਾਜਾ ਮਾਰਦੇ ਜੇ ਉੱਠੇ ਫਿਰਦੇ ਹੁੰਦੇ ਕਾਹਨੂੰ ਬਾਜਾ ਮਾਰਦੇ ਸੀ ਜਦੋਂ ਵੀ ਕੰਮ ਤੇ ਜਾਓ ਪਿੱਛੋਂ ਬਾਜਾ ਪਿੱਛੋਂ ਬਾਜਾ ਉਹ ਕੋਈ ਨਹੀਂ ਭਾਈ ਗਲਤੀ ਹੋ ਗਈ ਮਾਫ ਕਰ ਦੇ ਬਗ ਜਾ ਜਾਂਦਾ ਭਾਈ ਤੂੰ ਤਾਂ ਸ਼ਰਮ ਕਰ ਤੇਰੇ ਮਾਪਿਓ ਵਰਗੇ ਆ ਕਿਵੇਂ ਬੋਲਦੀ ਇਹਨਾਂ ਸਾਡੇ ਘਰੇ ਤਾਂ ਦੋ ਬੱਕਰੇ ਲੋਡੇ ਲੱਗੇ ਆ ਗਏ ਹੁਣ ਮੈਨੂੰ ਤੇਰੀ ਵੀ ਸੁਣਨੀ ਪਊਗੀ ਮਾਮਾ ਇਹ ਰੋਡੇ ਵਾਲੀ ਕਿਹੜੀ ਗੱਲ ਹੋ ਗਈ ਭਰਾ ਮੇਰਾ ਸਾਰੀ ਉਮਰ ਹੋ ਗਏ ਇਹਨੂੰ ਕਮਾਈਆਂ ਕਰਦੇ ਨੂੰ ਇਹਦੇ ਸਿਰ ਤੇ ਆ ਗਿਆ ਘਰ ਵੱਜਿਆ ਤਾਂ ਹੀ ਵਰਿੰਦਰ ਕੋਲੇ ਇੰਨਾ ਕੁਛ ਹੈ ਟਿਕ ਜਾਣੀ ਗੁੜੀਏ ਤੂੰ ਨਹੀਂ ਦੇਖ ਜਾ ਸੁਣਨ ਲਈ ਮੈਥੋਂ ਐਵੇਂ ਕੁਛ ਸੁਣ ਨੂੰ ਕੀ ਸੁਣਾ ਦੇਗੀ ਤੈਨੂੰ ਬੜੇ ਬੁਰਾ ਮਿਲ ਗਿਆ ਕਿ ਤਾਂ ਹੱਥ ਆਪਣੇ ਹੋਈਆਂ ਚੁੱਪ ਕਰ ਜਾ ਕਾਹਨੂੰ ਬੋਲੀ ਜਾਨੀ ਕੀ ਫਾਇਦਾ ਕਾਹਨੂੰ ਹੀ ਐਵੇਂ ਸਿਰ ਚੜੀ ਜਾਂਦੀ ਹੈ ਜੇ ਦੋ ਬੋਕਰ ਮਾਰਨੀ ਪਈ ਬੁੜੀਏ ਤੂੰ ਔਖੀ ਹੋ ਗਈ ਹੈ ਅਸੀਂ ਤਾਂ ਗਲਤੀ ਕਿਹੜੀ ਆ ਤਾਂ ਮੈਂ ਆਪੀ ਕਰ ਲੈਂਦੀ ਮੈਂ ਤਾਂ ਤੈਨੂੰ ਕਹਿੰਦੀ ਨਹੀਂ ਤੂੰ ਮੇਰੇ ਭਰਾ ਨੂੰ ਬੋਲਦੀ ਆ ਇਹਦੇ ਕਰਕੇ ਹਰਮਨ ਕਰਕੇ ਤਾਂ ਮੈਂ ਇਹਨੂੰ ਵੀ ਕੁਵਾਰਾ ਰੱਖ ਲਿਆ ਵੀ ਚੱਲ ਕੋਈ ਨਹੀਂ ਵੀ ਤੇ ਦੋ ਵਿਆਹ ਲੈਂਦੀ ਤੂੰ ਵਿਆਹ ਲੈਂਦੀ ਬੁੜੀਏ ਉਹ ਕੋਈ ਨਹੀਂ ਭਾਈ ਸਾਰੀ ਉਮਰ ਇਸੇ ਨੇ ਕਮਾਈਆਂ ਕੀਤੀਆਂ ਨੇ ਇਸੇ ਨੇ ਪਾਲਿਆ ਸਾਰਾ ਕੁਝ ਇਸੇ ਨੇ ਸਾਰਾ ਕੁਝ ਠੀਕ ਕੀਤਾ ਹੈਗਾ ਮੈਂ ਤਾਂ ਕਦੇ ਕੋਈ ਕਦੇ ਪੂਰਾ ਕੰਮ ਨਹੀਂ ਕੀਤਾ ਸੀ ਇਹਨੂੰ ਨਾ ਬੋਲ ਪਾਈ ਸਾਨੂੰ ਜਿਹੜਾ ਕੋ ਮਰਜ਼ੀ ਕਹਿ ਲਾ ਤੂੰ ਸਾਡੇ ਘਰ ਤਾਂ ਤਿੰਨ ਤਿੰਨ ਬੁੜੀਆਂ ਰੋਟੇ ਲੱਗ ਗਏ ਉਹ ਕੋਈ ਨਹੀਂ ਤੈਨੂੰ ਕੁਝ ਨਹੀਂ ਹੁੰਦਾ ਕੋਈ ਨਹੀਂ ਥੋੜੇ ਸਮੇਂ ਦੀ ਤੇਰੇ ਤੇ ਵੀ ਆ ਜੂ ਇਹ ਟਾਈਮ ਚਲ ਕੋਈ ਨਾ ਬੋਲਦੇ ਚਲ ਭਾਈ ਮੈਂ ਚਾਹ ਲਿਆਉਣੀ ਹੈ ਤੂੰ ਚਾਹ ਪੀ ਕੇ ਵਗ ਜੀ ਇੱਥੇ ਤਾਂ ਆਹੀ ਰੰਡੀ ਰੋਣਾ ਰਹੂਗਾ ਇਹਨਾਂ ਦਾ ਚਲ ਕੋਈ ਨਾ ਭਾਈ ਗੱਲ ਬੱਕੀ ਆ ਤੈਨੂੰ ਕੌਣ ਫੜਾਉਣਾ ਉਹ ਭਾਈ ਖੇਤ ਹਾਂ ਹੋਰ ਪੀ ਕੇ ਵਗ ਜਾ ਕੋਈ ਨਾ ਭਾਈ ਚਲ ਮੈਂ ਲਾਇਆ ਹਣਾ ਪਾਣੀ ਅਗਲਾ ਵਿਆਹਦਾ ਤਾਂ ਤੀ ਪੁੱਤ ਨੂੰ ਆਇਆ ਵੀ ਕੋਈ ਸੁੱਖ ਹੋਊਗਾ ਓਹੋ ਪੀ ਲਾ ਘੁੱਟ ਮਨ ਤੇ ਨਾ ਐਵੇਂ ਗੱਲ ਲਾਈ ਇਹ ਤਾਂ ਹੈਗੀ ਜਾਇਜ਼ ਪਤਾ ਹੀ ਆ ਤੈਨੂੰ ਪਲੈਣੀ ਹੁਣ ਜਿੱਦੇ ਦੀ ਆਈ ਆ ਕੀ ਕਰੀਏ ਸਹੀ ਗੱਲ ਆ ਕੀ ਛੱਡਿਆਗਾ ਤੂੰ ਨਾ ਆਪਦਾ ਮਨ ਦੁਖੀ ਕਰੀ ਖੜਿਆ ਓਹੋ ਚਲ ਕੋਈ ਨਾ ਭਾਈ ਲਾਇਆ ਨਾ ਪਾਣੀ ਤੇ ਤੂੰ ਆਰਾਮ ਕਰ ਕੋਈ ਗੱਲ ਨਹੀਂ ਹਾਂ ਦਵਾਈ ਦਵਾ ਲਿਓ ਤੈਨੂੰ ਪਿਛਲੇ ਵਾਰ ਚੰਗਾ ਚੰਗਾ ਭਾਈ ਜਾ ਬਾ ਸ਼ਾਬਾਸ਼ ਤੇਰੇ ਤੇਰੇ ਵਰਗੇ ਭਰਾਵਾਂ ਦਾ ਸਾਥ ਜ਼ਿੰਦਗੀ ਹੋਣਾ ਚਾਹੀਦਾ ਕਾਹਨੂੰ ਕੁਛ ਖਾ ਲਓ ਜੀ ਰੋਟੀ ਹੋਰ ਤਰ੍ਹਾਂ ਨਾ ਨਾ ਬਸ ਤੂੰ ਕਿਉਂ ਨਹੀਂ ਖਾਂਦੀ ਰੋਟੀ ਮੈਂ ਚਾਹ ਪੀਏ ਜੀ ਮੈਨੂੰ ਭੁੱਖ ਨਹੀਂ ਲੱਗੀ ਉਹ ਤੇਰੇ ਬਿਨਾ ਖਾਣ ਦਾ ਜੀ ਨਹੀਂ ਕਰਦਾ ਖਾ ਲੈ ਯਾਰ ਇੱਕ ਰੋਟੀ ਚਲ ਕੋਈ ਨਹੀਂ ਤੁਸੀਂ ਖਾ ਲਓ ਮੈਂ ਤੁਹਾਡੇ ਨਾਲ ਬਹਿ ਕੇ ਚਾਹ ਤਾਂ ਪੀ ਜਾਨੀ ਕਿਵੇਂ ਖੰਗ ਜੀ ਹੁਣ ਹੁਣ ਤਾਂ ਅੱਗੇ ਨਾਲੋਂ ਫਰਕ ਲੱਗਦਾ ਮੈਨੂੰ ਗੱਲ ਤਾਂ ਸੁਣੋ ਹਾਂ ਉਹ ਤਾਂ ਦੇਖ ਕੀ ਚੱਜ ਕਰਦੇ ਨੇ ਲੈ ਸੰਗ ਸ਼ਰਮੀ ਨਹੀਂ ਜਮਾ ਉਹ ਤਾਂ ਤੈਨੂੰ ਪਤਾ ਹੀ ਹੈ ਫਿਰ ਹੁਣ ਜੇ ਕੁਝ ਕਹਿੰਦੇ ਆ ਤਾਂ ਐਵੇਂ ਰੌਲਾ ਪਾਉਣ ਲੱਗ ਜਾਣਗੇ ਚੁੱਪ ਜੀ ਭਲੀ ਹੈ ਕਾਹਨੂੰ ਐਵੇਂ ਖੂਨ ਮਚਾਈ ਜਾਂਦੀ ਰਹਿੰਦੀ ਆ ਆਪਦਾ ਸਾਰਾ ਦਿਨ ਕੋਈ ਫਾਇਦਾ ਇਹ ਜਿਹੀਆਂ ਗੱਲਾਂ ਆਪਣੀ ਜਦੋਂ ਗੱਲ ਤਾਂ ਸੁਣਨੀ ਨਹੀਂ ਅਗਲੇ ਨੇ ਉਹ ਖੂਨ ਨਹੀਂ ਮਚਾਉਂਦੀ ਮੈਂ ਤਾਂ ਐਂ ਹੁੰਦਾ ਗਾ ਵੀ ਦੇਖ ਬੰਦਾ ਹੱਸ ਕੇ ਬੁਲਾ ਲੇ ਜਿਵੇਂ ਨਹੀਂ ਕੰਜਰ ਬੋਲਦਾ ਜਿਵੇਂ ਕੋਈ ਸੱਤ ਬਗਾਨੇ ਹੁੰਦੇ ਐਂ ਕਰੀ ਜਾਊਗਾ ਗੱਲ ਵੀ ਨਹੀਂ ਕਰਦਾ ਇਹਦੇ ਤਾਂ ਸਾਰੀਆਂ ਗੱਲਾਂ ਭੁੱਲ ਗਿਆ ਬਚਪਨ ਵਾਲੀਆਂ ਇੱਕ ਗੱਲ ਵੀ ਨਹੀਂ ਇਹਦੇ ਯਾਦ ਵੀ ਇੱਕ ਵੀ ਯਾਦ ਹੋਵੇ ਕੋਈ ਗੱਲ ਨਹੀਂ ਮੈਂ ਵੀ ਮਥੀ ਬੈਠਾ ਗੱਲ ਮੇਰੇ ਮਨ 'ਚ ਹੈ ਗੱਲ ਫਿਕਰ ਨਾ ਕਰ ਚਲੋ ਕੀ ਕਰਾਂਗੇ ਮਥੀਆਂ ਨੂੰ ਜਦੋਂ ਇਹਨਾਂ ਨੇ ਤਾਂ ਕੋਈ ਗੱਲ ਸੁਣਨੀ ਨਹੀਂ ਹੈਗੀ ਚੱਲ ਕੋਈ ਨਹੀਂ ਲੈ ਮੈਂ ਚਾਹ ਦੀ ਕੁੱਟ ਲਿਆ ਕੇ ਦੇਵਾਂ ਜਾ ਪਾ ਲਿਆ ਚਾਹ ਪਾ ਲਿਆ ਲਿਆ ਪਾ ਲਿਆ ਚਾਹ ਹੁਣ ਲੈ ਕਾਲੇ ਆ ਚਾਹ ਪੀ ਲਾ ਕੇ ਸਾਰਾ ਦਿਨ ਹੀ ਮਿੱਟੀ ਨਾਲ ਮਿੱਟੀ ਹੋਈ ਆ ਨਾ ਇੱਥੇ ਕਿਹੜਾ ਕੋਈ ਨਾਂ ਹੈ ਪੁੱਤ ਕਾਂ ਹਾਂ ਹੈਗਾ ਫਿਰ ਮੈਂ ਕੀ ਕਰਾਂ
ओ पुत्र हाँ वो कहाँ देख रोटी हूं तेरी गांग किधर गई शर्म कर ना तू छोटे होंगे ना सात बारी पूछा भी आओ की बैठा है बापू कहाँ हाँ वो तो कहाँ तू रोटी खा ला मेरा शेर बन के इधर ध्यान नाल बापू कहाँ हाँ बड़ा सोना कहाँ है ले पानी पी ला पुत तेने हस के कहा जी हाँ कहाँ पुत कहाँ ते तू अजे तीन बारी तेना आकड़न लग गया तेन के दुखा तकलीफा ने पालिया की संस्कार दिते सी ते तू आ की बोलदा शर्म कर तू शर्म पता तेन किवें पालिया सी पहले दिन ता जिंदगी च कहा सी ਵੀ ਡੈਡੀ ਮੇਰੇ ਸਿਰ ਤੇ ਹੱਥ ਕਰਕੇ ਸੌ ਖਾ ਵੀ ਤੂੰ ਇਦੋਂ ਬਾਅਦ ਸ਼ਰਾਬ ਨਹੀਂ ਪੀਏਗਾ ਉਦੋਂ ਬਾਅਦ ਸ਼ਰਾਬ ਵੀ ਨਹੀਂ ਪੀਤੀ ਮੂੰਹ ਤੇ ਨਹੀਂ ਧਰੀ ਇਹਦੇ ਹੱਥ ਨਹੀਂ ਲਾਇਆ ਸੀਗਾ ਤੇ ਤੂੰ ਅੱਜ ਐ ਤਿੜਕ ਉੱਠਿਆ ਜਿਵੇਂ ਪਤਾ ਨਹੀਂ ਕੀ ਹੰਗਾਮਾ ਖੜਾ ਹੋ ਗਿਆ ਹੁੰਦਾ ਇਹ ਤੈਨੂੰ ਇੱਕ ਗੱਲ ਦੇ ਰਿਹਾ ਚੇਤੇ ਕਰਾਉਣ ਵਾਸਤੇ ਇਹਨੇ ਤੈਨੂੰ ਕਿਹਾ ਸੀਗਾ ਚਲੋ ਆਜੋ ਅੰਦਰ ਚੱਲੀਏ ਚਲੋ ਆਜੋ ਅੰਦਰ ਚੱਲੀਏ ਸੁਣ ਦੇ ਇਹਨੂੰ ਗੱਲਾਂ ਅਸੀਂ ਜਾਣਦੇ ਹਾਂ ਜਾ ਇਹ ਤੇਰਾ ਮਾਮਾ ਬਚਪਨ ਤੋਂ ਸਾਡੇ ਨਾਲ ਰਹਿੰਦਾ ਜਦੋਂ ਦਾ ਜਿੱਦੇ ਦੀ ਮੈਂ ਵਿਆਹੀ ਆਈ ਹਾਂ ਇਸ ਘਰ ਚੋਦੇ ਦਾ ਇਹ ਰਹਿੰਦਾ ਇਹਨੂੰ ਸਭ ਪਤਾ ਦੁੱਖ ਤਕਲੀਫ ਦਾ चल कोई गल नहीं आपी समझ आजूगी भुगतना पे ਕੋਈ ਐ ਨਹੀਂ ਕਹਿੰਦੇ ਵੀ ਹੱਸ ਕੇ ਹਰੇਕ ਮਾਂ ਬਾਪ ਦੇ ਉਮੀਦਾਂ ਹੁੰਦੀਆਂ ਨੇ ਵੀ ਸਾਡਾ ਪੁੱਤ ਸਾਡਾ ਕੋਈ ਦੁੱਖ ਸੁੱਖ ਸੁਣੇ ਤੈਨੂੰ ਤਾਂ ਅਸੀਂ 20-25 ਸਾਲ ਦਾ ਕਰਤਾ ਤੇ ਤੂੰ ਸਾਨੂੰ 25 ਦਿਨ ਨਹੀਂ ਸਾਂਭਿਆ ਜਿੱਦਾਂ ਦੀ ਇਹ ਵਿਆਹੀ ਆਈ ਆ ਤੂੰ ਸਾਨੂੰ 2 ਸਾਲ ਵੀ ਨਹੀਂ ਪਾਲ ਸਕਦਾ 2 ਸਾਲ ਤੇਰੇ ਵਿਆਹ ਨੂੰ ਹੋਏ ਨੇ 20-25 ਦਿਨਾਂ ਬਾਅਦ ਤਾਂ ਰੰਗ ਦਿਖਾਤਾ ਸੀ ਉਹ ਚੱਲ ਕੋਈ ਨਹੀਂ ਚੁੱਪ ਕਰ ਜਾ ਬਹਿ ਜਾ ਕੋਈ ਬਹਿ ਜਾ ਕੋਈ ਨਹੀਂ ਪੁੱਤ ਗਲਤੀ ਹੋ ਗਈ ਮੈਥੋਂ ਇਹੋ ਜਿਹਾ ਪੁੱਤ ਤਾਂ ਮਰ ਜੇ ਚੱਪਣੀ 'ਚ ਨੱਕ ਡਵੋ ਕੇ ਜਿਹੜਾ ਹੈ ਚਾਂਬਲ ਦਾ ਉਹ ਕਰਦਾ ਗਾ ਉਹ ਕਾਹਨੂੰ ਬੋਲਦੇ ਹੁੰਦੇ ਆ ਬਗਾਨੀਆਂ ਆ ਕੇ ਬੁਲਾਉਂਦੀਆਂ ਨੇ ਉਹ ਇਹਦੇ ਪਿਆਰ 'ਚ ਮੇਰੀ ਗੱਲ ਸੁਣ ਇਹਨੂੰ ਕਦੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਉਣ ਦਿੱਤਾ ਸੀ ਚਾਹੇ ਮੈਂ ਦਾਰੂ ਪੀਂਦਾ ਸੀ ਲੱਖ ਪੀਂਦਾ ਸੀ ਪਰ ਇਹਨੂੰ ਤਾਂ ਹੱਦ ਤੋਂ ਜ਼ਿਆਦਾ ਪਿਆਰ ਕਰਦਾ ਸੀ ਤੈਨੂੰ ਤਾਂ ਅਸੀਂ ਕੁਛ ਕਿਹਾ ਹੀ ਨਹੀਂ ਇਹਦੇ ਨਿੱਕੇ ਨਿੱਕੇ ਹੱਥਾਂ ਨੇ ਜਦੋਂ ਆਪਦੇ ਸਿਰ 'ਤੇ ਹੱਥ ਧਰਾ ਕੇ ਮੈਂ ਤਾਂ ਸੌਂਹ ਖਵਾਈ ਸੀ ਨਾਲ ਦੀ ਨਾਲ ਦਾਰੂ ਛੱਡ ਪਈ ਸੀ ਮੈਂ ਮੁੜ ਕੇ ਧਰੀ ਵੀ ਨਹੀਂ ਮੂੰਹ 'ਤੇ ਬਾਈ ਚਲੋ ਇਹ ਗੱਲ ਜਮਾਂ ਸਹੀ ਹੈ ਪਰ ਇਹ ਸੋਚੇ ਨਾ ਹੋਣਾ ਇਹ ਕੀ ਬਣ ਗਿਆ ਵੱਡਾ ਹੋ ਕੇ ਲੱਗੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਜਿਹੜੇ ਦੋਸਤਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਕਿਉਂਕਿ ਤੁਹਾਡੇ ਸਹਿਯੋਗ ਅਤੇ ਪਿਆਰ ਦੀ ਸਾਨੂੰ ਵੱਧ ਤੋਂ ਵੱਧ ਲੋੜ ਹੈ ਅਤੇ ਜਿਹੜੀ ਨਾਲ ਬੈਲ ਦਿੱਤੀ ਹੁੰਦੀ ਉਹਨੂੰ ਜ਼ਰੂਰ ਦਬਾ ਲਿਆ ਕਰੋ ਤਾਂ ਜੋ ਆਉਣ ਵਾਲੀਆਂ ਵਧੀਆ ਵਧੀਆ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਆਪਾਂ ਢਿੱਲੋਂ ਮਾਨਸਾ ਵਾਲੇ ਦੇ ਨਾਂ 'ਤੇ ਇੰਸਟਾਗ੍ਰਾਮ ਅਤੇ ਫੇਸਬੁੱਕ ਪੇਜ ਬਣਾ ਲਿਆ ਜਿਹਨੂੰ ਸਾਰੇ ਦੋਸਤ ਫੋਲੋ ਜ਼ਰੂਰ ਕਰ ਲੈਣ ਧੰਨਵਾਦ ਦੋਸਤੋ ਸਤਿ ਸ਼੍ਰੀ ਅਕਾਲ